वर्कर हेल्प ग्रुप सारे नु सत श्री अकाल नमस्ते आदाब। अज दी कुछ खास खबरां ने। सब तो खुशी वाली गल है कि जो भी मेरे कोई डिफिकल्ट काम आता है, किसी मेरे वीर नू प्रॉब्लम आती है, तो उन्होंने जो समस्या टाइम पर हल हो जाए तो ये मैं वड्डी खुशी और सेवा नहीं हो सकती। कि अज जिहड़े चार पांच केस आए सन, बहुत डिफिकल्ट सन, तो गुरु पातशाह ने बख्शिश दी है कि जिहड़े भी केस हाथ च आते हैं मेरे, तो वो टाइम द टाइम फतेह होंगे ने। तो सब तो पहला तुहानू दस दईए कि जो पिछले तीन दिन जो मनुखता सेवा मैंबर ने एक अपने इंडियन पंजाबी जो गुरद्वारा साहब सन उन्होंने नाल कनैक्ट किया कि वो मेरे वीर की कुछ दिमागी हालत ठीक नहीं, काफ़ी लंबे समय तो कम नहीं, और उन्होंने घर का भी उन्हें कॉन्टैक्ट नहीं, तो वो मेरे वीर जरूर उन्होंने मुंडे की सेवा करना चाहते सन कि अपना वीर है, पंजाबी है, तो अपने परिवार चला जाए। दिमागी हालत कारण उन्होंने को नंबर ना होने करके उन्होंने मनुखता ग्रुप वाल ने वीडियो पाया सी टिकटॉक पे, तो कोई भी इस जतिंदर सिंह जो मुंडा है उसके घर उसका पिंड जो विलेज है और डिस्ट्रिक्ट बारे बोलिया सी, ते उन्होंने कनैक्ट करे, तो दूजे दिन ही उन्होंने नाल उन्होंने घर कनैक्ट हो गया। तो कनैक्ट करके उसके को पासपोर्ट मिलिया, जो वो पासपोर्ट खराब होया सी, ते वैल डेट खत्म हुई सी, ते मेरे नाल कनैक्ट किया सी, मैं भी ग्रुप चा, ते उन्हूं अज असी मुंडे नूं लै के अंबैसी अज उहदा पासपोर्ट बनाया। पासपोर्ट जो एमरजेंसी पासपोर्ट बना के ते असी कोशिश करांगे कि उहदा पासपोर्ट जो कल बन जाए ते परसों उन्हूं इमीग्रेशन। मेरे वीर समझदे होणगे कि हाँ सेवा तो करनी है, तो शो कदा करना है, पामा वीडियो क्यों बनाता जां अपलोड क्यों करता है, जां सेवा मैनू बख्शिश होई है। असीं तो पहला भी कर रहे सी लंबे समय तो सेवा, जदों भी इत्थों लांच अपने पैरां ते खड़े हुए, बिजनेस चल रहा है, छोटियां मोटियां सेवा कर रहे सन, पर हुण जदों ये करोना महामारी के टाइम ये जदों असी पूरा मन तन सेवा दे लग्या, ये असी सोशल मीडिया तो फोटोआं वेख के वीडियो वेख के ही आपां दा ये मन कीता है कि असी ये लबलान दे विच अपनी कोई कम्युनिटी नहीं है, तो औखा समय तो अपने पंजाबियों दे नाल अपने इंडियन दे नाल खड़ना है। सारियां के बेनती है कि कोई भी सेवा करता है जरूर अपलोड करो, शेयर करो। ये हर एक इलाके दे मेरे वीर ने जिहड़े जिहड़े इलाके दे ने, कमोदवार बंदा है, सूझवार बंदा है, एक वट्सअप ग्रुप जरूर बनाओ, सारे एरिया बाय एरिया वट्सअप जो बना के रखो कि हो सके तो मैनू भी वट्सअप कनैक्ट करो कि साड़ियां जिहड़ियां प्रॉब्लम ने एंड टाइम दे सानू एकदम पता चल जाए। असी चैनल बनाया टिकटॉक वट्सअप यूट्यूब बनाया, कई बार खबरां अचानक जां टाइम ते नहीं दिखिया जांदियां जां किसी की आवाज़ नहीं सुनी जाती, कोई बंदा परेशान होंदा वो उन्हें पता नहीं चलता कि मैं किसे नाल कनैक्ट करा, और कोई शर्मांदा कॉल करन तो और किसी को फोन नहीं होंदा, तो आस पास जिहड़े एरिया के बंदे ने वो उस एरिया के जिम्मेवार होण, वट्सअप ग्रुप बनाउण हर एक एरिया के, और साडा भी इंडियन एक ग्रुप है, इंडियन जो सारिया का ग्रुप है, 150 बंदा। कोई भी मेरा वीर चाहवान है कि असी इस ग्रुप के मैंबर बनना चाहते हैं, ग्रुप दे ऐड होना चाहते हैं, वो साडे नाल कनैक्ट करे कि उसनू इंडियन ग्रुप के ऐड किया जाए। मनुखता सेवादारा ने भी ग्रुप बनाया, उन्होंने भी ऐड आसी, मेरे वीर बहुत वधिया सेवा कर रहे हैं, तो उन्होंने नाल भी कनैक्ट होवो कि यह असी एरिया बाय वट्सअप ग्रुप बना के जो भी मेरे वीर असियां जो भी सेवा होंगी है, जरूरी नहीं कि पैसे की करनी है, जां तुसी कुछ वध जड़ के करनी है, सेवा वह भी होंगी जो तुसी बंदे दे नाल चल पो, नाल खड़े हो,
ਉਹਨੂੰ ਸਹਾਰਾ ਦਿਓ, ਉਹਨੂੰ ਰਸਤਾ ਦਿਓ, ਇਹ ਵੀ ਸੇਵਾ ਹੈ। ਅਤੇ ਅਸੀਂ ਸਾਰੇ ਰਲ ਕੇ ਆਪਣੀਆਂ ਸਮੱਸਿਆ ਨੇ ਜੋ ਉਹ ਦੂਰ ਕਰੀਏ। ਅਤੇ ਮੇਰੇ ਜੋ ਕੰਮ ਫੜੇ ਸੀ, ਜੋ ਮੈਂ ਆਪਣੇ ਬੰਦੇ ਭੇਜੇ ਨੇ ਇੰਡੀਆ, ਕੁਛ ਅੰਬੈਸੀ ਰਹੀ, ਅੰਬੈਸੀ ਸਾਨੂੰ ਮਦਦ ਕਰ ਰਹੀ, ਕੁਛ ਆਪਣੇ ਨਾਲ ਹੀ ਅਸੀਂ ਮੈਂ ਭੇਜ ਰਿਹਾ, ਜਿੱਥੇ ਵੀ ਮੇਰਾ ਚਾਰਾ ਚੱਲਦਾ ਮੈਂ ਕੰਟੈਕਟ ਕਰਨਾ। ਮੈਂ ਮੇਰੇ ਕੋਲ ਕੋਈ ਪਹੁੰਚ ਜਾਵੇ ਸੀ ਕਿ ਮੈਂ ਉਹਦਾ ਜ਼ਰੂਰ ਚਾਹੁੰਦਾ ਕਿ ਕੋਈ ਨਾ ਕੋਈ ਹੱਲ ਹੋਵੇ, ਕੋਈ ਰਸਤਾ ਹੋਵੇ, ਉਹਨਾਂ ਦੇ ਨਾਲ ਜਾ ਕੇ ਜਾਂ ਕਿਸੇ ਤਰੀਕੇ ਨਾਲ ਮੇਰੀ ਹੈਲਪ ਦੇ ਨਾਲ ਮਦਦ ਹੋ ਜਾਵੇ, ਮੈਂ ਪੂਰੀ ਕੋਸ਼ਿਸ਼ ਕਰਨਾ। ਅਤੇ ਤੁਹਾਡੀ ਵੀ ਤੁਹਾਡੇ ਵਟਸਐਪ ਗਰੁੱਪ ਬੰਦੇ ਨਾਲ, ਤੁਸੀਂ ਆਪਣੀ ਹਰ ਇੱਕ ਏਰੀਆ ਬਾਏ ਗਰੁੱਪ ਦੇ ਨਾਲ ਆਪਣੀਆਂ ਆਪਣੀਆਂ ਪ੍ਰੋਬਲਮਾਂ ਜੋ ਕਿਸੇ ਨੂੰ ਵੀ ਹੁੰਦੀਆਂ ਇੱਕ ਯਕਦਮ ਸ਼ੇਅਰ ਕਰੋ, ਸਾਡੇ ਨਾਲ ਸ਼ੇਅਰ ਕਰੋ। ਇਹ ਇੱਕ ਈਜ਼ੀ ਤਰੀਕਾ ਹੈ। ਇਸ ਤੋਂ ਬਾਅਦ ਜੋ ਸਾਡੀਆਂ ਜੋ ਪ੍ਰੋਬਲਮਾਂ ਨੇ, ਇਹ ਲਾਸਟ ਮੈਂ ਲਿਸਟ ਦਿੱਤੀ ਅੰਬੈਸੀ 'ਚ, ਇਹ ਕਲੀਅਰ ਹੋਣ ਤੋਂ ਬਾਅਦ, ਥੋੜ੍ਹਾ ਲੋਕਡਾਊਨ ਖੁੱਲ੍ਹਣ ਤੋਂ ਬਾਅਦ ਅਸੀਂ ਕਮੇਟੀ ਬਾਰੇ ਦੱਸਿਆ ਸੀ, ਕਮੇਟੀ ਬਣਾਵਾਂਗੇ ਇੱਕ, ਅਤੇ ਅਸੀਂ ਜਿਹੜੀਆਂ ਪ੍ਰੋਬਲਮਾਂ ਨੇ ਅਤੇ ਇਹ ਹੱਲ ਹੋਣ। ਅਤੇ ਮੇਰੇ ਵੀਰ, ਤੁਸੀਂ ਜੋ ਵੀ ਕਰ ਰਹੇ ਹੋ, ਇਹ ਵਟਸਐਪ 'ਤੇ ਸੋਸ਼ਲ ਮੀਡੀਆ 'ਤੇ ਜ਼ਰੂਰ ਸ਼ੇਅਰ ਕਰੋ। ਸ਼ੇਅਰ ਕਰਨ ਦੇ ਨਾਲ ਆਪਣੇ ਬਹੁਤ ਸਾਰੇ ਆਦਮੀ ਨੇ, ਜੋ ਬਹੁਤ ਸਾਰੇ ਆਪਣੇ ਇੰਡੀਅਨ ਨੇ, ਪੰਜਾਬੀ ਨੇ, ਜੋ ਸੇਵਾ ਕਰਨਾ ਚਾਹੁੰਦੇ ਨੇ, ਕਈ ਵਾਰੀ ਉਹਨਾਂ ਤੱਕ ਆਵਾਜ਼ ਨਹੀਂ ਪਹੁੰਚਦੀ, ਬਾਅਦ 'ਚ ਉਹਨਾਂ ਨੂੰ ਪਤਾ ਚੱਲਦਾ, ਅਤੇ ਵਟਸਐਪ ਦੇ ਰਾਹੀਂ, ਸੋਸ਼ਲ ਮੀਡੀਆ ਦੇ ਨਾਲ ਉਹ ਦੇਖ ਸਕਦੇ ਨੇ ਕਿ ਕਿਹੜਾ ਕਿਹੜਾ ਆਪਣਾ ਜੋ ਮੈਂਬਰ ਹੈ, ਕਿਹੜੇ ਕਿਹੜੇ ਆਪਣੇ ਪੰਜਾਬੀ ਨੇ ਸੇਵਾ 'ਚ ਲੱਗੇ ਨੇ, ਸੇਵਾ ਕਰ ਰਹੇ ਨੇ, ਕਿਹੜਾ ਬੰਦਾ ਸਹੀ ਹੈ, ਕਿਹੜਾ ਗਲਤ ਹੈ, ਉਹਨਾਂ ਨੂੰ ਪਤਾ ਚੱਲੇਗਾ। ਅਤੇ ਜਦੋਂ ਆਪਾਂ ਵੀਡੀਓ ਵੇਖਦੇ ਹਾਂ, ਕਿਸੇ ਦੀ ਸਮੱਸਿਆ ਦੱਸਣੇ ਆ, ਜਾਂ ਕੋਈ ਅਸੀਂ ਨਿਊਜ਼ ਬਾਰੇ ਕੋਈ ਨਿਊਜ਼ ਹੁੰਦੀ ਹੈ, ਅਤੇ ਜ਼ਰੂਰ ਉਹਨਾਂ ਨੂੰ ਉਹਨਾਂ ਦੀ ਨੌਲੇਜ ਲਵਲਾਨ ਦੇ ਸਮੱਸਿਆ ਜਾਂ ਪ੍ਰੋਬਲਮ ਜਾਂ ਨਿਊਜ਼ ਦੇ ਬਾਰੇ 'ਚ ਪਤਾ ਹੋਣਾ ਚਾਹੀਦਾ, ਕਿ ਜੋ ਆਉਣ ਵਾਲੇ ਸਮੇਂ 'ਚ ਸਾਨੂੰ ਸਾਰਿਆਂ ਦੀ ਤੁਹਾਡੀ ਜ਼ਰੂਰਤ ਹੈ, ਇੱਕ ਕਮੇਟੀ ਦੀ ਜ਼ਰੂਰਤ ਹੈ। ਜੇ ਤੁਹਾਨੂੰ ਸਾਰਿਆਂ ਨੂੰ ਪਤਾ ਹੋਏਗਾ ਸਾਡੀਆਂ ਕੀ ਸਮੱਸਿਆ ਨੇ, ਕੀ ਪ੍ਰੋਬਲਮ ਨੇ, ਔਰ ਇੱਕ ਇਕੱਠ ਹੋ ਕੇ ਅਸੀਂ ਇੱਕ ਕਮੇਟੀ ਬਣਾਈਏ। ਕੁਛ ਅੱਜ ਤੱਕ ਲਵਲਾਨ ਦੇ ਵਿੱਚ ਕੋਈ ਕਮੇਟੀ ਨਹੀਂ ਕਿ ਖਾਸ ਜਿੰਨੇ ਕੋਈ ਕੰਮ ਕੀਤਾ, ਸਾਡੇ ਸਾਰੇ ਕੰਮ ਜਿੰਨੇ ਹੋਣ ਵਾਲੇ ਨੇ, ਕੋਈ ਵੀ ਤੁਹਾਨੂੰ ਪਿੱਛੇ ਵੀਡੀਓ 'ਚ ਵੀ ਦੱਸਿਆ ਸੀ, ਸਾਨੂੰ ਸੰਸਕਾਰ ਕਰਨ ਵਾਸਤੇ ਜਗ੍ਹਾ ਚਾਹੀਦੀ ਹੈ, ਸਾਡੇ ਗੁਰਦੁਆਰੇ ਰਜਿਸਟਰ ਹੋਣੇ ਚਾਹੀਦੇ ਨੇ, ਗੁਰਦੁਆਰਿਆਂ 'ਚ ਭਾਈ ਜੋ ਵੀ ਗੁਰੂ ਗ੍ਰੰਥ ਸਾਹਿਬ ਗੁਰੂ ਭਾਈ ਗ੍ਰੰਥੀ ਨੇ, ਉਹਨਾਂ ਦੇ ਕਾਮੇ ਬੰਨੇ ਚਾਹੀਦੇ ਨੇ ਗੁਰਦੁਆਰਿਆਂ ਨਾਂ 'ਤੇ, ਬਹੁਤ ਸਾਰੇ ਕੰਮ ਨੇ। ਜਦੋਂ ਕਰੋਨਾ ਮਹਾਂਮਾਰੀ ਤੋਂ ਲੈ ਕੇ ਇਹ ਜੋ ਹੁਣ ਤੱਕ ਬਹੁਤ ਸਾਰੀਆਂ ਪ੍ਰੋਬਲਮ ਆਈਆਂ ਨੇ, ਅਤੇ ਇਹ ਸਾਡੀ ਕਮੇਟੀ ਹੁੰਦੀ, ਏਕਤਾ ਹੁੰਦੀ ਕਿ ਇਹ ਟਾਈਮ ਟੂ ਟਾਈਮ ਹੱਲ ਹੁੰਦੀ, ਫਿਰ ਵੀ ਅਸੀਂ ਬਹੁਤ ਮਿਹਨਤ ਕਰਕੇ ਜੋ ਆਪਣਾ ਟਾਈਮ ਟੂ ਟਾਈਮ ਜਿਹੜਾ ਆਪਣੀਆਂ ਪ੍ਰੋਬਲਮਾਂ ਨੇ ਉਹਨਾਂ ਨੂੰ ਹੱਲ ਕੀਤਾ। ਅਤੇ ਵਟਸਐਪ ਸ਼ੇਅਰ ਕਰਨ ਦੇ ਨਾਲ ਜਾਂ ਸੋਸ਼ਲ ਮੀਡੀਆ 'ਤੇ ਸ਼ੇਅਰ ਕਰਨ ਨਾਲ ਸਾਨੂੰ ਉਹਨਾਂ ਲੋਕਾਂ ਦੀ ਜ਼ਮੀਰ ਜਿਹੜੇ ਜਿਨ੍ਹਾਂ ਦੀ ਸੁੱਤੀ ਹੈ ਕਿ ਉਹ ਉਹਨਾਂ ਦਾ ਕੰਮਕਾਜ ਠੀਕ ਠਾਕ ਵੀ ਹੋਣ ਕਰਕੇ ਉਹ ਸੇਵਾ ਤੋਂ ਲੁਕਦੇ ਛੁਪਦੇ ਨੇ। ਹਾਂਜੀ ਵੀਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਇਹ ਆਪਣੇ ਵੀਰ ਜਤਿੰਦਰ ਸਿੰਘ ਨੇ, ਜਿਹੜੀ ਕੱਲ੍ਹ ਆਪਾਂ ਮਨੁੱਖਤਾ ਸੇਵਾਦਾਰਾਂ ਨੇ ਜੋ ਵੀਡੀਓ ਪਾਈ ਸੀ ਕਿ ਉਹਨਾਂ ਨੇ ਇਹਨਾਂ ਨਾਲ ਕਨੈਕਟ ਕੀਤਾ ਸੀ ਕਿ ਇਹ ਮੁੰਡਾ ਕਾਫੀ ਟਾਈਮ ਤੋਂ ਕੰਮ ਨਹੀਂ ਇਹਦੇ ਕੋਲ, ਅਤੇ ਥੋੜ੍ਹਾ ਦਿਮਾਗ ਦੀ ਹਾਲਤ ਵੀ ਠੀਕ ਨਹੀਂ, ਅਤੇ ਇਹਦੇ ਘਰਦਿਆਂ ਦਾ ਵੀ ਪਤਾ ਚੱਲ ਰਿਹਾ, ਅਤੇ ਉਹਨਾਂ ਨੇ ਵੀਡੀਓ ਬਣਾ ਕੇ ਪਾਈ ਸੀ ਕਿ ਇਹਨਾਂ ਦੇ ਘਰਦਿਆਂ ਦਾ ਵੀ ਪਤਾ ਚੱਲ ਗਿਆ, ਅਤੇ ਪਾਸਪੋਰਟ ਇਹਦੇ ਕੋਲ ਸੀ ਪੁਰਾਣਾ, ਉਹ ਵੀ ਮਿਲਿਆ, ਅਤੇ ਅੱਜ ਅਸੀਂ ਇੰਡੀਅਨ ਅੰਬੈਸੀ 'ਚ ਜਾ ਕੇ ਅਪਲਾਈ ਕਰਤਾ, ਅਤੇ ਪਾਸਪੋਰਟ ਅੱਜ ਜਾਂ ਕੱਲ੍ਹ ਦੇ ਵਿੱਚ ਮਿਲ ਜਾਏਗਾ, ਅਤੇ ਪਰਸੋਂ ਇਹਨਾਂ ਨੂੰ ਇਮੀਗ੍ਰੇਸ਼ਨ ਜਾ ਕੇ ਇਹਨਾਂ ਦਾ ਜੋ ਅਪਲਾਈ ਕਰਕੇ ਆਪਣੀ ਪੂਰੀ ਕੋਸ਼ਿਸ਼ ਹੈ ਕਿ ਜਲਦੀ ਤੋਂ ਜਲਦੀ ਇਹ ਇੰਡੀਆ ਵਾਪਸ ਜਾਵੇ। ਅਤੇ ਵੀਰ ਜੀ, ਅੱਜ ਦਾ ਦਿਨ ਬਹੁਤ ਅੱਛਾ ਦਿਨ ਹੈ ਕਿ ਅਸੀਂ ਸਵੇਰੇ ਵੀ ਆਪਣਾ ਕੰਮ ਫਤਿਹ ਕੀਤਾ, ਜਿਹੜਾ ਮੁੰਡਾ ਇਹਨਾਂ ਦਾ ਐਕਸੀਡੈਂਟ ਹੋਇਆ ਸੀ ਉਹਨਾਂ ਨੇ ਅਪਲਾਈ ਕੀਤਾ, ਅਤੇ ਨਾਲ ਇਹਨਾਂ ਦੇ ਨਾਲ ਇਹ ਮੁੰਡਿਆਂ ਦੇ ਵੀ ਕੰਮ ਸਨ, ਬਹੁਤ ਥੋੜ੍ਹੇ ਡਿਫੀਕਲਟ ਕੰਮ ਸੀ, ਉਹ ਵੀ ਆਪਣਾ ਕਲੀਅਰ ਕੀਤੇ ਨੇ। ਅਤੇ ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ ਕਿ ਅਰਦਾਸ ਕਰੋ ਕਿ ਜੋ ਉੱਪਰ ਵਾਲੀ ਦੀ ਸਾਨੂੰ ਸੇਵਾ ਦੀ ਜੋ ਕਰਨ ਦੀ ਜੋ ਬਖਸ਼ਿਸ਼ ਉਹਨੇ ਦਿੱਤੀ ਹੈ, ਕਿ ਜਿਸ ਤਰ੍ਹਾਂ ਜੋ ਵੀ ਕੰਮ ਸਾਡੇ ਹੱਥ ਵਿੱਚ ਆਉਂਦੇ ਨੇ ਉਹ ਟਾਈਮ ਦੇ ਟਾਈਮ ਜੋ ਫਤਿਹ ਹੁੰਦੇ ਨੇ, ਅਤੇ ਅੱਜ ਵੀ ਜਿਹੜਾ ਕੰਮ ਸੀ ਅਸੀਂ ਫੜੇ ਸੀ, ਜਿੰਨੇ ਵੀ ਅੱਜ ਵੀ ਅਸੀਂ ਫਤਿਹ ਕੀਤੇ ਨੇ, ਅਤੇ ਇਜਾਜ਼ਤ ਚਾਹੁੰਦੇ ਹਾਂ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਂ ਕੀ ਹੈ? ਜਤਿੰਦਰ ਭਾਅ ਜੀ।
ਕਿੱਥੇ ਰਹਿੰਦੇ ਹੋ ਤੁਸੀਂ? ਮੈਂ ਗੁਰਦੁਆਰੇ ਨੇ ਡੋਨਸ ਭਾਜੀ। ਅੱਛਾ, ਤੇ ਹਾਂਜੀ ਇੰਡੀਆ ਕਿੱਥੇ ਤੁਹਾਡੇ ਘਰ? ਸਾਡੇ ਚਾਲਪੁਰ ਪਿੰਡ ਪੈਂਦਾ ਭਾਜੀ। ਡਿਸਟ੍ਰਿਕਟ? ਹਾਂਜੀ। ਤੇ ਅੱਜ ਤੁਹਾਡਾ ਪਾਸਪੋਰਟ ਬਣ ਗਿਆ, ਅਪਲਾਈ ਕਰਤਾ ਤੁਹਾਡੇ ਹਾਂਜੀ ਸਾਹਮਣੇ, ਹਾਂਜੀ ਠੀਕ ਹੈ ਤੁਹਾਨੂੰ ਭਾਜੀ। ਖੁਸ਼ੀ ਤੁਸੀਂ ਘਰ ਜਾ ਰਹੇ ਹੋ? ਹਾਂਜੀ। ਚਲੋ ਠੀਕ ਹੈ, ਘਬਰਾਉਣਾ ਨਹੀਂ, ਠੀਕ ਹੈ ਠੀਕ ਭਾਜੀ। ਹੈ ਹਾਂਜੀ। ਤੇ ਅਸੀਂ ਤੁਹਾਨੂੰ ਜਲਦੀ ਤੋਂ ਜਲਦੀ ਜਿਹੜਾ ਤੁਹਾਡਾ ਕੰਮ, ਅਸੀਂ ਜੋ ਵੀ ਪ੍ਰੋਸੀਜਰ ਇਮੀਗ੍ਰੇਸ਼ਨ 'ਚ ਕਰਾ ਕੇ ਤੁਹਾਨੂੰ ਵਾਪਸ ਜਲਦੀ ਭੇਜਾਂਗੇ, ਠੀਕ ਹੈ ਜੀ? ਠੀਕ। ਤੇ ਬੋਲੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਈ ਜੀ, ਕੁਛ ਅਸੀਂ ਟਾਈਮ ਪਹਿਲਾਂ ਵੀਡੀਓ ਪਾਈ ਸੀ ਕੁਛ ਦਿਨ ਪਹਿਲਾਂ, ਤੇ ਆ ਬਾਈ ਦਾ ਆਪਣੇ ਦਾ ਜਤਿੰਦਰ ਦਾ, ਕੀ ਆ ਜਤਿੰਦਰ ਨਾ ਤੇਰਾ? ਹਾਂਜੀ। ਇਹਦਾ ਪਾਸਪੋਰਟ ਵਿਚਾਰੇ ਦਾ ਹੈ ਲੰਘਿਆ ਵਾ ਸੀਗਾ, ਤੇ ਇਹਦਾ ਅੱਜ ਪਾਸਪੋਰਟ ਅੰਬੈਸੀ 'ਚ ਜਾ ਕੇ ਬਣਾ ਕੇ ਲੈ ਕੇ ਆਏ ਹਾਂ, ਤੇ ਕੱਲ੍ਹ ਤੱਕ ਸਾਨੂੰ ਪਾਸਪੋਰਟ ਮਿਲ ਜੂਗਾ। ਤੇ ਬਾਕੀ ਜੋ ਵੀ ਇਹਦੇ ਕੰਮ ਹੈ, ਇੱਕ ਦੋ ਦਿਨਾਂ ਤੱਕ ਪੰਮੇ ਵੀਰ ਨੂੰ ਬੇਨਤੀ ਹੈ ਵੀ ਉਹ ਸਾਰੇ ਕਲੀਅਰ ਕਰ ਦੇਵੇ ਤਾਂ ਕਿ ਜੋ ਆਪਾਂ ਇਹਨੂੰ ਇੰਡੀਆ 'ਚ ਚੜ੍ਹਾ ਸਕੇ, ਆਪਦੇ ਮਾਂ ਪਿਓ ਨਾਲ ਮਿਲ ਜੂ, ਮਾਂ ਪਿਓ ਨੂੰ ਜਾ ਕੇ ਮਿਲ ਸਕੇ। ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।